ਕਮ ਦੋਸਤੋ ਕੀ ਹਾਲ ਹੈ ਤੁਹਾਡਾ ਓ ਭਾਈ ਓਏ ਯਾਰ ਹਾਂ ਓਏ ਆਪਾਂ ਮੁਰੱਬੇ ਆਏ ਓਏ ਓਏ ਹਾਂ ਆਪਾਂ ਮੁਰੱਬੇ ਆਏ ਆ ਓਏ ਯਾਰ ਅਸੀਂ ਅੱਜ ਕੱਲ ਮੁਰੱਬੇ ਆਏ ਹੋਏ ਸੀਗੇ ਆਪਣੇ ਮੈਂ ਕਿਹਾ ਚਲੋ ਆਪਣੇ ਦੋਸਤਾਂ ਦੇ ਮੁਰੱਬਾ ਵਿਖਾ ਲਾਂ ਆਪਣਾ ਓ ਆ ਭਾਈ ਸਾਡਾ ਮੁਰੱਬਾ ਹਾਂ ਭਾਈ ਹਾਂ ਆਪਾਂ ਭਾਈ ਮੁਰੱਬੇ ਆਏ ਅਮਰੂਦ ਤੋੜੀਏ ਓਏ ਹਾਂ ਜਾਣੇ अमरूदा ਦੇ ਵੀ जाने हैं ओए भाई अभी हम अपने अमरूदा को चले हैं तो ਤੁਹਾਨੂੰ ਮੈਂ ਉੱਥੇ ਜਾ ਕੇ ਮਿਲਦਾ ਆਪਣੇ ਅਮਰੂਦਾਂ ਨਾਲ ਤੁਹਾਨੂੰ ਆਪਣੇ ਅਮਰੂਦ ਵਿਖਾਣਾ ਕਿ ਅਮਰੂਦ ਸਾਡੇ ਲੱਗੇ ਆ ਕਿ ਨਹੀਂ ਲੱਗੇ ਮੈਂ ਵੀ ਦੇਖੇ ਦੀ ਅਰਸਾ ਹੀ ਹੋ ਗਿਆ ਦੇਖਿਆ ਭਾਈ ਯਾਰ ਚਲੀਏ ਹੁਣ ਵੇਖਦੇ ਹਾਂ ਚੱਲਦੇ ਹਾਂ ਚੱਲ ਵੀ ਓਕੇ ਤਾਂ ਅਮਰੂਦਾਂ ਤੇ ਮਿਲਦੇ ਹਾਂ ਅਸੀਂ ਆਪਣੇ ਅਮਰੂਦ ਦੇ ਬੂਟੇ ਤੇ ਆ ਗਏ ਆ ਆ ਵੇਖੋ ਭਾਈ ਓਏ ਪਿੱਛੇ ਸਾਡੇ ਅਮਰੂਦ ਦਾ ਬੂਟਾ ਲੱਗਾ ਹੋਇਆ ਹੈ ਓ ਭਾਈ ਓਏ ਉਹ ਅੱਗੇ ਅਮਰੂਦ ਹੋਰ ਠੀਕ ਆ ਜੀ ਵੇਖਦੇ ਹਾਂ ਜੀ ਕਿੱਥੇ ਲੱਗੇ ਭਾਈ ਉਹ ਦੇ ਹੱਥ ਲੱਗੇ ਚਲੋ ਜੀ ਆਪਾਂ ਅਗਲੇ ਬੂਟੇ ਤੇ ਜਾ ਕੇ ਦੇਖੀਏ ਕਿ ਅਮਰੂਦ ਲੱਗੇ ਆ ਕਿ ਨਹੀਂ ਲੱਗੇ ਮੇਰਾ ਭਾਈ ਕਹਿੰਦਾ ਅਗਲੇ ਬੂਟੇ ਤੇ ਵੇਖਣੇ ਆ ਆਹ ਵੇਖੋ ਜੀ ਸਾਡਾ ਦੂਜਾ ਅਮਰੂਦ ਦਾ ਬੂਟਾ ਲੱਗਾ ਹੋਇਆ ਇਹ ਦੇਖੋ ਜੀ ਤੁਹਾਨੂੰ ਮੈਂ ਦਿਖਾਣਾ ਅੱਗੇ ਵੇਖੋ ਲਾਈਨ ਸਿਰ ਸਾਰੇ ਬੂਟੇ ਲੱਗੇ ਅਸੀਂ ਐਵੇਂ ਲਾਏ ਨੇ ਖਾਣ ਪੀਣ ਵਾਸਤੇ ਪਰ ਇੱਥੇ ਹਲੇ ਕੁਛ ਲੱਗਾ ਨਹੀਂ ਜਿਹੜੇ ਸਾਡੇ ਥੋੜੀ ਰਾਹ ਕਿੱਥੇ ਰਹਿੰਦੇ ਨੇ ਨਾ ਉਹ ਪੜਨਾ ਉਹ ਛੱਡਦੇ ਕੁਛ ਨਹੀਂ ਹੁਣ ਆਪਾਂ ਜਾਂਦੇ ਫਰੰਟ ਤੇ ਉੱਥੇ ਅਸੀਂ ਹੁਣ ਨਾ ਆਪਣੀ ਕਣਕ ਦੇ ਵਿੱਚ ਨਾ ਥੋੜੇ ਜਗ੍ਹਾ ਰਹਿੰਦੀ ਸੀ ਉੱਥੇ ਦਾਣੇ ਛਿੱਟਣੇ ਹੁਣ ਆਪਾਂ ਵੇਖਦੇ ਹਾਂ ਕਿ ਦਾਣੇ ਕਿੱਦਾਂ ਛਿੱਟੀ ਦੇ ਉੱਥੇ ਤੁਹਾਨੂੰ ਮੈਂ ਉਸ ਜਗ੍ਹਾ ਤੇ ਜਾ ਕੇ ਮਿਲਣਾ ਜ਼ਰੂਰ ਹੁਣੀ ਓਕੇ ਮੇਰੇ ਫਰੈਂਡ ਵੇਟ